ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ। ਸੋ PBN ਦੇ ਇੰਟਰਟੇਨਮੈਂਟ ਦੇ ਕੈਂਟ ਸ਼ੋਅ ਵਿਦੇਸ਼ ਤੇ ਵਿਦੇਸ਼ ਦੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਅਸੀਂ ਕਰਦੇ ਹਾਂ ਪ੍ਰੋਗਰਾਮ ਦੀ ਸ਼ੁਰੂਆਤ। ਉਹ ਸਭ ਤੋਂ ਪਹਿਲਾਂ ਦੇਖਦੇ ਹਾਂ ਜੀ ਹਾਈਲਾਈਟਸ। ਦੋਸਤੋ, ਸਮਾਰਟ ਸਿਟੀ ਲੁਧਿਆਣਾ ਦੇ ਟਰਮੀਨਲ 5 ਦੇ ਵਿੱਚ ਈਵਿਕਸ ਇੰਟਰਟੇਨਮੈਂਟ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਵਾਈ ਗਈ ਅਤੇ ਉਸਦੇ ਕੁਝ ਦਿਨਾਂ ਬਾਅਦ ਆਡੀਸ਼ਨਸ ਵੀ ਕਰਵਾਏ ਗਏ। ਆਓ ਵੇਖਦੇ ਹਾਂ ਇੱਕ ਰਿਪੋਰਟ। ਫਸਟ ਆਲ, ਜੋ ਹਮਾਰੀ ਕੰਪਨੀ ਹੈ ਈਵਿਕ ਇੰਟਰਟੇਨਮੈਂਟ, ਇਸਕੇ ਥਰੂ ਹਮ ਵਰਕ ਕਰ ਰਹੇ ਹੈ ਔਰ ਇਹ ਆਲ ਓਵਰ ਇੰਡੀਆ ਹਮ ਕੋਸ਼ਿਸ਼ ਕਰ ਰਹੇ ਹੈ ਕਰਨੇ ਕੀ। ਫਸਟ ਆਡੀਸ਼ਨ ਹੋ ਚੁੱਕਾ ਹੈ। ਫਸਟ ਆਲ ਮੈਂ ਆਪਕੋ ਬਤਾ ਦੂੰ ਹਮਾਰੇ ਈਵਿਕ ਕਾ ਮਤਲਬ ਕਿਆ ਹੈ। ਈਵਿਕ ਕਾ ਮਤਲਬ ਐਕਸਟਰਾ ਵੈਲਿਊ ਕ੍ਰੀਏਟ ਇਨਕਰੀਜ ਵਿਦ ਨੋਲੇਜ। सबके पास अपनी वैल्यू होती है, बट उसे अलग तरीके से और किस तरह से क्रिएट किया जाए कि लोग उन्हें देखें और समझें। इसी कॉन्सेप्ट को लेकर जब हम आगे बढ़े तो हमने ये शो एज ए मॉडलिंग के साथ साथ आपके टैलेंट के लिए भी रखा। आज हमने यहाँ एविक के लिए जो प्रेस कॉन्फ्रेंस रखी है, उसका मेन रीज़न ये है कि हम हर सिटी से टैलेंट को बाहर लेके आएँ। उसके लिए हमें ये प्लेटफॉर्म मिला है और जो ये प्लेटफॉर्म है उसको आप अच्छे तरीके से ग्रैब करें। इसको आप यही लेके चलें कि आपकी ये जो लास्ट चांस है, फर्स्ट और लास्ट, उसके बेस पे आप आगे आइए, अपने टैलेंट को लाइए। ज़रूरी नहीं है कि आप घर में बैठे हो और जो आप कर रहे हो वो आपका मीन्स टैलेंट बाहर आ रहा है। उसके लिए प्लेटफॉर्म जो ज़रूरी है, जो आपको प्रोवाइड हो रहा है, इसलिए अपने टैलेंट को बाहर लाएँ और कुछ ना कुछ करके दिखाएँ, अपनी आइडेंटिटी बनाएँ, अपने आप को प्रूव करके दिखाएँ कि हम भी बेस्ट हैं। थैंक यू। आज हमने एविक की एंटरटेनमेंट की हमने प्रेस कॉन्फ्रेंस रखी है लुधियाना में। इसका एक जो ऑडिशन है वो मुरादाबाद में हो चुका है और अब हमारा 22 अप्रैल को सेकंड ऑडिशन हो रहा है लुधियाना में। और ये सिर्फ एक पैजेंट शो ही नहीं है, ये एक टैलेंट को निखारने वाला शो है जिसमें डांसिंग है, मॉडलिंग है और सिंगिंग है। और मैं चाहूँगी ज़्यादा से ज़्यादा मिस्टर, मिस एंड मिसेस इस चीज़ में पार्ट लें और अपने टैलेंट को बाहर निकालें। By profession, I am a makeup artist. I am Sunaina Sachdeva and आज मैं ईविक एंटरटेनमेंट के प्रेस कॉन्फ्रेंस में बैठी हूँ। मैं सभी को एक छोटा सा मैसेज देना चाहती हूँ कि हम सब लेडीज़ के अंदर भगवान ने एक टैलेंट दिया है जो हमारा गॉड गिफ्ट है। हमें भी नहीं पता कि वो हमारा टैलेंट है क्या। प्लीज़ अपने टैलेंट को बाहर लाएँ और ऐसे कोई पेजेंट में पार्टिसिपेट कर कर एक शो करें कि आप एज ए मेकअप आर्टिस्ट हो, कोरियोग्राफर हो, या सिंगिंग में परफेक्ट हो, या कुकिंग में परफेक्ट हो, या बाय मॉडलिंग, आप कोई भी ट्रैक आपको अपनी लाइफ में मिल सकता है। ये मैं जस्ट छोटा सा मैसेज देना चाहती हूँ सबको। थैंक यू सो मच। अ वेरी बिग हेलो टू ऑल ऑफ यू। आई एम प्रीति अरोरा। मैं आज जो कॉन्फ्रेंस है एविक एंटरटेनमेंट बाय विहान कश्यप सर फ्रॉम दिल्ली, उसके बारे में बात करना चाहती हूँ। मिस्टर, मिस एंड मिसेस, ये तीनों लोगों के लिए ऑप्शंस हैं। जिन लोगों को लगता है कि दे आर द बेस्ट आइदर इन सिंगिंग, डांसिंग और मॉडलिंग, कम एंड प्रूव योरसेल्फ दैट यू आर द बेस्ट। वी ऑल आर वेटिंग फॉर यू टू कम ऑन 22 अप्रैल फॉर द ऑडिशंस। थैंक यू। Thank you.
ਵਾਹ ਜੀ ਵਾਹ। ਦੋਸਤੋ ਦੇਖਿਆ ਸਮਾਰਟ ਸਿਟੀ ਲੁਧਿਆਣਾ ਦਾ ਟੈਲੈਂਟ ਬਹੁਤ ਹੀ ਸ਼ਾਨਦਾਰ ਸੀਗਾ। ਇਸ ਮੌਕੇ 'ਤੇ ਅਸੀਂ ਖਾਸ ਗੱਲਬਾਤ ਕੀਤੀ ਈਵਿਕਸ ਇੰਟਰਟੇਨਮੈਂਟ ਦੇ ਔਰਗਨਾਈਜ਼ਰ ਔਰ ਨਾਲ ਨਾਲ ਈਵੈਂਟ ਦੇ ਜੱਜਿਸ। ਸੋ ਆਓ ਵੇਖਦੇ ਹਾਂ ਇਸ ਮੌਕੇ 'ਤੇ ਉਹਨਾਂ ਨੇ ਪ੍ਰੈਸ ਕਾਨਫਰੰਸ 'ਤੇ ਕੀ ਕਿਹਾ ਸੀ ਔਰ ਨਾਲ ਨਾਲ ਆਡੀਸ਼ਨਸ ਦੇ ਮੌਕੇ 'ਤੇ ਕੀ ਕਿਹਾ ਸੀ, ਆਓ ਵੇਖਦੇ ਹਾਂ। ਦੋਸਤੋ ਸਮਾਰਟ ਸਿਟੀ ਲੁਧਿਆਣਾ ਦੇ ਟਰਮੀਨਲ 5 ਦੇ ਵਿੱਚ ਈਵਿਕ ਇੰਟਰਟੇਨਮੈਂਟ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਜਾਣਦੇ ਹਾਂ ਕੀ ਖਾਸ ਲੈ ਕੇ ਆ ਰਹੇ ਸਪੈਸ਼ਲੀ ਤੁਹਾਡੇ ਯਾਨੀ ਕਿ ਲੁਧਿਆਣਾ ਵਾਸੀਆਂ ਵਾਸਤੇ। ਸਤਿ ਸ਼੍ਰੀ ਅਕਾਲ ਸਰ। ਹੈਲੋ, ਫਸਟ ਆਲ ਜੋ ਈਵਿਕ ਇੰਟਰਟੇਨਮੈਂਟ ਹੈ ਇਸਕੇ ਥਰੂ ਜੋ ਹਮ ਆਪਣਾ ਇਹ ਪ੍ਰੋਗਰਾਮ ਲੈ ਕਰ ਆ ਰਹੇ ਹੈ, ਯੇ ਮਾਡਲਿੰਗ ਕੇ ਸਾਥ ਸਾਥ ਉਨਕੇ ਅੰਦਰ ਕਾ ਜੋ ਐਕਸਟਰਾ ਟੈਲੈਂਟ ਹੈ ਉਸਕੀ ਵੀ ਬਹੁਤ ਅੱਛੇ ਸੇ ਜਜਮੈਂਟ ਹੋਗੀ। ਬਿਕੋਜ ਜੋ ਵੀ ਆਪਕੋ ਕਾਮ ਮਿਲਣਾ ਹੈ ਇੰਡਸਟਰੀ ਮੇ ਯਾ ਜਿਸਕੇ ਲੀਏ ਆਪ ਫੇਮ ਕੇ ਲੀਏ ਹੋ, ਵੋ ਆਪਕੀ ਖੂਬਸੂਰਤੀ ਕੇ ਲੀਏ ਨਹੀਂ ਹੋਤਾ। ਖੂਬਸੂਰਤੀ ਇੱਕ ਅੱਛੇ ਦਿਖਨੇ ਮੇ, ਬਟ ਉਸਕੇ ਸਾਥ ਸਾਥ ਟੈਲੈਂਟ ਹੋ ਤੋ ਉਸਕੇ ਅੰਦਰ ਔਰ ਨਿਖਾਰ ਆਤਾ ਹੈ। ਤੋ ਇਸੀ ਬੇਸਿਸ ਕੋ ਲੇਕਰ ਹਮ ਆਪਣਾ ਇਹ ਸ਼ੋਅ ਲੈ ਕਰ ਰਹੇ ਹੈ ਕਿ ਆਪਕੇ ਅੰਦਰ ਜੋ ਖੂਬਸੂਰਤੀ ਹੈ ਉਸਕੋ ਮਾਡਲਿੰਗ, ਜੋ ਆਪਕਾ ਅੰਦਰ ਟੈਲੈਂਟ ਹੈ ਉਸਕੋ ਟੈਲੈਂਟ ਰਾਊਂਡ ਮੇ ਜੱਜ ਕੀਆ ਜਾਏ, ਔਰ ਉਸਕੇ ਬੇਸਿਸ ਪੇ ਆਫਟਰ ਸ਼ੋਅ ਵਿਨਰ ਹੋਣਾ ਉਨਕੇ ਲਈ ਇੱਕ ਅਪੋਰਚੁਨਿਟੀ ਹੋਗੀ। ਬਟ ਐਸਾ ਨਹੀਂ ਹੈ ਕਿ ਜੋ ਰਨਰ ਅਪ ਰਹੇ ਹੈ ਜਾਂ ਜਿਨਕੇ ਪਾਸ ਟੈਲੈਂਟ ਨਹੀਂ ਹੈ, ਵੋ ਇੱਕ ਮੂਮੈਂਟ ਹੋਤਾ ਹੈ ਜੋ ਅੱਛਾ ਔਰ ਬੁਰਾ ਹੋ ਜਾਤਾ ਹੈ। ਤੋ ਅਗਰ ਉਨਕੇ ਲਈ ਵੀ ਕੋਨਸੈਪਟ ਆਏਗਾ ਤੋ ਹਮ ਉਨਕੇ ਲਈ ਵੀ ਵਰਕ ਕਰਾਂਗੇ। ਲਾਈਕ ਜੈਸੇ ਵੀਡੀਓ ਸੌਂਗ ਹੈ, ਬਹੁਤ ਸਾਰੇ ਅੱਜਕੱਲ ਸੌਂਗ ਕੇ ਰਿਮਿਕਸ ਬਣ ਰਹੇ, ਸ਼ਾਰਟ ਮੂਵੀਜ਼ ਬਣ ਰਹੀ ਹੈ। ਸ਼ਾਰਟ ਮੂਵੀਜ਼ ਵੀ ਐਸੇ ਨਹੀਂ ਜੈਸੇ ਇੱਕ ਵੋਇਸ ਕੋਮੇਡੀ ਬਣ ਗਈ, ਐਸਾ ਨਹੀਂ। ਇੱਕ ਕਿਸੇ ਕੋਨਸੈਪਟ ਕੇ ਉੱਪਰ, ਸੋਸ਼ਲੀ ਕੋਨਸੈਪਟ ਕੇ ਉੱਪਰ ਇਸ ਤਰੀਕੇ ਸੇ ਹਮ ਕਰੇਂਗੇ। ਔਰ ਅਭੀ ਮੈਂ ਆਪਣੇ ਸ਼ੋਅ ਮੇ ਕੁਛ ਬਹੁਤ ਕੋਸ਼ਿਸ਼ ਕਰ ਰਹਾ ਹੂੰ ਕਿ ਰੀਜਨਲ ਸਿਨੇਮਾ ਸੇ ਕੁਛ ਡਾਇਰੈਕਟਰ ਔਰ ਪ੍ਰੋਡਿਊਸਰ ਬੁਲਾਉਣ, ਲਾਈਕ ਪੰਜਾਬੀ ਹੈ, ਭੋਜਪੁਰੀ ਹੈ, ਤਮਿਲ ਹੈ। ਮੈਟਰ ਨਹੀਂ ਕਰਤਾ ਕਿ ਆਪ ਕੌਨ ਸੇ ਲੈਂਗੁਏਜ ਮੇਂ ਵਰਕ ਕਰਤੇ ਹੋ, ਮੈਟਰ ਇਹ ਕਰਤਾ ਕਿ ਆਪ ਆਪਣੇ ਟੈਲੈਂਟ ਕੇ ਸਾਥ ਆਗੇ ਜਾ ਰਹੇ ਹੋ। ਤੋ ਇਹੀ ਕੋਨਸੈਪਟ ਲੈ ਕਰ ਮੈਂ ਇਸ ਸ਼ੋਅ ਕੋ ਲੈ ਕਰ ਆ ਰਹਾ ਹੂੰ, ਜਿਸ ਮੇਂ ਮੇਰੀ ਹੈਲਪ ਇਹ ਪੂਰੀ ਟੀਮ ਕਰੀ ਹੈ ਲੁਧਿਆਣਾ ਕੇ ਲਈ। ਥੈਂਕ ਯੂ ਆਪ ਲੋਕ ਕੇ ਸਪੋਰਟ ਕੇ ਲਈ। ਕਿਆ ਨਾਮ ਹੈ ਆਪਕਾ? ਹਾਂ, ਮਾਈ ਨੇਮ ਇਜ਼ ਵਿਹਾਨ ਕਸ਼ਯਪ। ਪੇਸ਼ੇ ਸੇ ਔਰ ਪ੍ਰੋਫੈਸ਼ਨ ਸੇ ਮੈਂ ਅਬ ਤੱਕ ਇਸ ਇੰਡਸਟਰੀ ਮੈਂ ਐਜ ਏ ਫੈਸ਼ਨ ਕੋਰੀਓਗ੍ਰਾਫੀ ਕਰਤਾ ਹੂੰ, ਰੈਂਪ ਪੇ ਮਾਡਲਸ ਕੋ ਟ੍ਰੇਨ ਕਰਤਾ ਹੂੰ। ਔਰ ਮੇਰੀ ਇੱਕ ਇਸੀ ਤਰੀਕੇ ਸੇ ਇੱਕ ਸਟੂਡੈਂਟ ਨਹੀਂ, ਇੱਕ ਮੇਰੀ ਬਹੁਤ ਅੱਛੀ ਚੀਜ਼ ਹੈ ਕਿ ਇੱਕ ਇਸ ਏਜ ਮੇ ਆਨੇ ਕੇ ਬਾਅਦ ਮੇਰੇ ਪਾਸ ਆਈ ਥੀ ਜਿਨ੍ਹੋਂ ਕੋ ਮੈਨੇ ਟ੍ਰੇਨਡ ਕੀਆ ਔਰ ਅੱਜ ਆਪਣਾ ਅੱਛਾ ਨਾਮ ਕਮਾ ਰਹੀ ਹੈ ਔਰ ਮੁਝੇ ਬੜਾ ਅੱਛਾ ਲੱਗਤਾ ਹੈ। ਮਾਈਸੈਲਫ ਪ੍ਰੀਤੀ ਅਰੋਰਾ, ਆਈ ਐਮ ਮਿਸਿਸ ਨਾਰਥ ਇੰਡੀਆ ਵਿਨਰ। ਕਿਆ ਕਹਿਣਾ ਚਾਹੇਂਗੇ? ਆਈ ਜਸਟ ਵਾਂਟ ਟੂ ਸੇ ਕਿ ਮੈਨੇ ਵਿਹਾਨ ਸਰ ਕੋ ਦਿੱਲੀ ਮੇ ਕਾਮ ਕਰਤੇ ਹੋਏ ਦੇਖਾ ਹੈ ਪ੍ਰੋਫੈਸ਼ਨਲੀ, ਤੋ ਇਸ ਲਈ ਮੈਂ ਸ਼ਾਇਦ ਇਸ ਸ਼ੋਅ ਕੇ ਸਾਥ ਬਹੁਤ ਅੱਛੇ ਸੇ ਜੁੜ ਗਈ ਹੂੰ, ਅਟੈਚ ਹੋ ਗਈ ਹੂੰ। ਵਿਹਾਨ ਸਰ, ਜੈਸਾ ਮੈਂ ਹਮੇਸ਼ਾ ਬੋਲਤੀ ਹੂੰ, ਗਿਵ 100% ਡੈਡੀਕੇਸ਼ਨ ਐਂਡ ਡਿਵੋਸ਼ਨ ਟੂ ਯੋਰ ਵਰਕ, ਵਾਟ ਐਵਰ ਦ ਓਬਸਟਿਕਲਸ ਐਂਡ ਦ ਹਿੰਡਰੈਂਸਿਸ ਆਰ ਇਨ ਯੋਰ ਲਾਈਫ ਇਨ ਫਰੰਟ ਆਫ ਯੂ। ਤੋ ਪਲੀਜ਼ ਮਿਸਟਰ, ਮਿਸ ਐਂਡ ਮਿਸਿਸ, ਅਗੈਨ ਫਰੋਮ ਲੁਧਿਆਣਾ, 22 April ਕੋ ਜੋ ਵੀ ਆਡੀਸ਼ਨਸ ਹੋ ਰਹੇ ਹੈ, ਇਵਿਕ ਐਂਟਰਟੇਨਮੈਂਟ ਵੈਲਕਮਸ ਯੂ, ਸੋ ਪਲੀਜ਼ ਕਮ ਐਂਡ ਪ੍ਰੂਵ। ਥੈਂਕ ਯੂ। ਕਿਆ ਕਹਿਣਾ ਚਾਹੇਂਗੇ? ਮਾਈਸੈਲਫ ਸੁਨੈਨਾ ਸਚਦੇਵਾ, ਐਂਡ ਮੈਂ ਇਨਕੋ ਮੇਕਅਪ ਆਪਣੇ ਸਪੋਂਸਰ ਕਰ ਰਹੀ ਹੂੰ। ਬਾਈ ਪ੍ਰੋਫੈਸ਼ਨ ਆਈ ਐਮ ਅ ਮੇਕਅਪ ਆਰਟਿਸਟ, ਐਂਡ ਮੈਂ ਥੈਂਕਸ ਕਰਤੀ ਹੂੰ ਵਿਆਨ ਸਰ ਕਾ, ਜਿਨ੍ਹੋਂ ਨੇ ਮੁਝੇ ਯੇ ਪਲੇਟਫਾਰਮ ਦੀਆ, ਅੱਜ ਉਨਕੀ ਵਜ੍ਹਾ ਸੇ ਲਾਈਕ ਮੁਝੇ ਨਹੀਂ ਪਤਾ ਮੈਂ ਕਹਾਂ ਜਾ ਰਹੀ ਹੂੰ। ਥੈਂਕ ਯੂ ਸੋ ਮਚ ਸਰ। ਰੇਨੂਕਾ ਨਾਗਪਾਲ ਹੇਅਰ, ਔਰ ਸਭਸੇ ਪਹਿਲੇ ਤਾਂ ਮੈਂ ਵਿਹਾਨ ਜੀ ਕਾ ਥੈਂਕ ਯੂ ਬੋਲੂੰਗੀ, ਜਿਨ੍ਹੋਂ ਨੇ ਮੁਝੇ ਡਿਊਟੀ ਦੀ ਐਜ਼ ਅ ਡਾਇਰੈਕਟਰ ਆਫ ਪੰਜਾਬ, ਕਿ ਮੁਝੇ ਇੱਕ ਉਹਨਾਂ ਨੇ ਡਿਊਟੀ ਦੀ ਹੈ ਕਿ ਨਹੀਂ ਆਪ ਇਸ ਚੀਜ਼ ਮੇਂ ਹਮਾਰਾ ਸਾਥ ਦੋ ਔਰ ਹਮਾਰੇ ਇਸ ਸ਼ੋਅ ਕੋ ਆਗੇ ਲੈ ਕੇ ਜਾਓ। ਔਰ ਮੈਂ ਸਭਸੇ ਯਹੀ ਬੋਲੂੰਗੀ ਕਿ 22 April ਪਲੀਜ਼ ਕੋਈ ਮਤ ਭੁਲੇ, ਆਡੀਸ਼ਨਸ ਹੈ ਹਮਾਰੇ, ਔਰ ਜ਼ਿਆਦਾ ਸੇ ਜ਼ਿਆਦਾ ਲੋਕ ਆਏ ਔਰ ਆਪਣਾ ਆਡੀਸ਼ਨ ਦੇ ਔਰ ਆਪਣੇ ਟੈਲੈਂਟ ਕੋ ਪ੍ਰੂਵ ਕਰਕੇ ਦਿਖਾਏ। ਥੈਂਕ ਯੂ। ਮਾਈਸੈਲਫ ਰੁਚੀ ਨਰੂਲਾ, ਮਿਸਿਸ ਇੰਡੀਆ ਐਂਡ ਮਿਸਿਸ ਯੂਨੀਵਰਸ ਯੂਰੇਸ਼ੀਆ, ਬਹੁਤ ਅੱਛਾ ਫੀਲ ਹੋ ਰਿਹਾ ਹੈ ਇਸ ਪੈਜੈਂਟ ਕੇ ਸਾਥ ਜੁੜ ਕੇ, ਔਰ ਯਹਾਂ ਹਮ ਇਸਕੀ ਪ੍ਰੈਸ ਕਾਨਫਰੰਸ ਕੇ ਲਈ ਆਏ ਹੈਂ ਐਵਿਕ ਐਂਟਰਪ੍ਰਾਈਜ਼ ਕੀ। ਔਰ ਮੇਨ ਯਹਾਂ ਜੋ ਇਨਕਾ ਮੇਨ ਜੋ ਫੰਡਾ ਹੈ ਉਹ ਇਹ ਨਹੀਂ ਹੈ ਕਿ ਆਪ ਮਾਡਲਿੰਗ ਕਰੇ ਔਰ ਆਪਣੇ ਆਪਣੇ ਕਰਾਊਨਸ ਲੈ ਕੇ ਘਰ ਜਾਏ, ਯਹਾਂ ਕਰਾਊਨ ਦੇਣਾ ਜ਼ਰੂਰੀ ਹੈ, ਲੇਕਿਨ ਇਸਕੇ ਸਾਥ ਆਪਣਾ ਟੈਲੈਂਟ ਵੋ ਦਿਖਾਏਂਗੇ, ਉਸ ਟੈਲੈਂਟ ਕੇ ਬਲਕੇ ਵੋ ਆਗੇ ਜਾਏਂਗੀ, ਆਪਣੀ ਆਪਣੀ ਸਟੀਮ ਸਿਲੈਕਟ ਕਰੇਂਗੀ। ਅਗਰ ਕਿਸੀ ਕੋ ਸਿੰਗਿੰਗ ਮੇਂ ਜ਼ਿਆਦਾ ਹੈ ਤੋ ਸਿੰਗਿੰਗ ਮੇਂ ਆਗੇ ਨਿਕਲ ਸਕਦੀ ਹੈ, ਤੋ ਜੋ ਪੈਸ਼ਨ ਹੈ ਜੋ ਉਨਕਾ ਵੋ ਜੋ ਦਿਖੇਗਾ ਉਸੀ ਸੇ ਵੋ ਆਗੇ ਜਾਏਂਗੀ, ਜ਼ਰੂਰੀ ਨਹੀਂ ਹੈ ਕਿ ਜੋ ਵਿਨਰ ਹੈ ਵਹੀ ਕੁਛ ਜੀਤ ਕੇ ਜਾਏਗਾ ਔਰ ਕੁਛ ਆਗੇ ਕਰੇਗਾ। ਥੈਂਕ ਯੂ। ਮੇਰਾ ਨਾਮ ਵਿਹਾਨ ਕਸ਼ਯਪ। ਉਹ ਕੈਸਾ ਰਹਾ ਅੱਜ ਕਾ ਇਵੈਂਟ ਜੋ ਆਡੀਸ਼ਨਸ ਹੋਏ ਲੁਧਿਆਣਾ ਮੇਂ? ਅੱਜ ਜੋ ਈਵਿਕ ਇੰਟਰਟੇਨਮੈਂਟ ਕੀਤਾ ਸੀ ਜੋ ਲੁਧਿਆਣਾ ਮੇਂ ਆਡੀਸ਼ਨਸ ਹੋਏ, ਕਾਫੀ ਜ਼ਿਆਦਾ ਬਹੁਤ ਅੱਛੇ ਹੋਏ, ਬੱਚੋਂ ਨੇ ਕਾਫੀ ਬੜ੍ਹ ਚੜ੍ਹ ਕੇ ਹਿੱਸਾ ਲਿਆ ਔਰ ਕਾਫੀ ਸੈਟਿਸਫਾਈਡ ਹੈ ਇਸ ਆਡੀਸ਼ਨ ਸੇ। ਔਰ ਹਮੇਂ ਵੀ ਬਹੁਤ ਅੱਛਾ ਲਗਾ ਕਿ ਜਿਤਨੇ ਬੱਚੇ ਆਏ ਉਹ ਸਾਰੇ ਬੱਚੇ ਇਤਨੇ ਮੋਟੀਵੇਟ ਹੈ ਇਸ ਸ਼ੋਅ ਕੋ ਲੈ ਕਰ ਜਾਂ ਆਪਣੇ ਕੈਰੀਅਰ ਕੋ ਲੈ ਕਰ ਕਿ ਵੋ ਆਗੇ ਤੱਕ ਜਾਣਾ ਚਾਹਤੇ ਹੈ। ਔਰ ਇਸ ਸ਼ੋਅ ਕੋ ਹੈਲਪ ਕੀਆ ਹੈ ਔਰ ਬਹੁਤ ਅੱਛਾ ਬਣਾਇਆ ਹੈ ਜੋ ਹਮਾਰੇ ਜੋ ਜੱਜਸ ਥੇ, ਮਿਸ ਰੇਨੂਕਾ ਨਾਗਪਾਲ ਜੀ, ਪ੍ਰੀਤੀ ਅਰੋੜਾ ਜੀ, ਔਰ ਇੱਕ ਹਮਾਰੀ ਔਰ ਬਹੁਤ ਖਾਸ ਜੱਜਸ ਥੀ ਰੁਚੀ ਨਰੂਰਾ ਜੀ, ਜੋ ਕਿਸੀ ਪ੍ਰੋਬਲਮ ਕੀ ਵਜ੍ਹਾ ਸੇ ਨਹੀਂ ਆ ਪਾਏ, ਬਟ ਉਨਕੀ ਬਲੈਸਿੰਗ ਇਨ ਬੱਚੋਂ ਕੇ ਸਾਥ ਐਨੀ ਟਾਈਮ ਹੈ। ਔਰ ਲੁਧਿਆਣਾ ਅਗਰ ਬਹੁਤ ਅੱਛਾ ਲਗਾ ਯਹਾਂ ਕੇ ਆਡੀਸ਼ਨ ਸੇ, ਬਹੁਤ ਹੀ ਕੁਛ ਉਮੀਦ ਹੈ ਬੱਚੇ ਜੋ ਆਗੇ ਜਾ ਸਕੇ। ਜੀ ਰੇਨੂਕਾ ਜੀ, ਕਿਆ ਕਹੇਂਗੇ ਆਪਕੇ ਆਜ ਕੇ? ਆਜ ਮੈਂ ਇਹ ਕਹੂੰਗੀ ਵੀ ਕਾ ਯਹਾਂ ਪੇ ਹਮਨੇ ਆਡੀਸ਼ਨ ਲਿਆ ਥਾ ਔਰ ਯਹਾਂ
एक मोटिवेशन मुझे नज़र आई है और ये बहुत ही अच्छा प्लेटफॉर्म है इन बच्चों के लिए, उनके फ्यूचर के लिए और उनके अपकमिंग लाइफ के लिए, एंड आई ब्लेस देम टू बी पार्ट ऑफ एविक। जी मैम, आप क्या कहेंगे आज के वीडियो के बारे में? आज एविक एंटरटेनमेंट के जो ऑडिशंस हुए हैं विहान कश्यप सर ने, ये जो ऑडिशंस हुए इसका रिजल्ट बहुत ही मार्वेलस होगा, क्योंकि जितने भी लोग थे जिन्होंने पार्टिसिपेट किया, एक बहुत बड़ा पैशन उनमें देखने के लिए मिला और बहुत अच्छा प्लेटफॉर्म है, बहुत जल्दी इसके रिजल्ट्स भी आप सबके सामने आएंगे। थैंक यू। सो दोस्तों जी आस करते कि तुहानू साडा इहदा प्रोग्राम बहुत ही वधिया लग्या होणा। अपने शहर की सफाई रखो, अपने माता पिता का ध्यान रखो, मेरे छोटे भैन भरा दे पढ़ते लिखते रहें, क्योंकि पढ़ेगा इंडिया तो आगे पढ़ेगा इंडिया। सो कैमरा पर्सन बी मनजीत दे नाल हरदीप दुआ नू दिओ इजाजत, धन्यवाद।